नमस्कार जी, मैं हाँ तुहाडा अपना बलविंदर हाली ते तुसी देख रहे हो पंजाब डेयरी। भाई अमृतपाल सिंह जिस दी गिरफ्तारी या फरारी इस मामले ते हाले तक रहस्य बनिया होया है ते हर रोज़ नवीं नवीं फोटोआं नवें नवें दस्तावेज नवें नवें सबूत पेश कर रही है ते हुण वारस पंजाब दे जथेबंदी नाल शुरू तो जुड़े हुए कारकुन जिन्हां नूं कुछ समा पहला पुलिस ने गिरफ्तार कर लिया सी भाई अमृतपाल सिंह दे समर्थक होण करके ते हुण उह जेलां विचों रिहा होने शुरू हो गए आ ते बाहर आ के वड्डे खुलासे कर रहे आ भाई अमृतपाल सिंह बारे ते वारस पंजाब दे जथेबंदी बारे। फरीदकोट दी माडर्न जेल विचों रिहा होए नौजवानों ने भी दस्या कि उह कदों तों इस जथेबंदी नाल जुड़े हुए आ, क्यों जुड़े सी ते हुण क्यों पासे हटण दा क्यों टुटण दा इरादा बनाया होया सी ते काफ़ी समय तो इस जथेबंदी नालों टुटे हुए सी। उन्हां इह भी दस्या कि फरीदकोट दी माडर्न जेल विच फरीदकोट तो इलावा मोगा जिले तो फड़े हुए भाई अमृतपाल के समर्थक भी बंद आ ते इस जेल विच लगभग 13 तो 15 दे करीब हाले भी समर्थक बंद आ। आओ सुनदे हां की कहिंदे ने जेल चों रिहा होके आए भाई अमृतपाल सिंह दे समर्थक ते नाल दी नाल सुनदे हां बहिवल मोर्चे दे विच आगू दी भूमिका निभाउण वाले जिन्हां ने इन्हां नौजवानां नूं रिहा करवाउण दे विच काफ़ी मदद कीती आ, उन्हां तों वी सुणदे हां गल्लबात कि उह किस तरह महसूस करदे ने भाई अमृतपाल सिंह दी गिरफ्तारी फरारी ते भाई अमृतपाल सिंह दी जथेबंदी बारे। देखो जी, नौजवानी दा नौजवानी नाल सहचारा होना सुभाविक आ, परंतु ये जिहड़े दो नौजवान कोमल प्रीत ते गुरप्रीत हरीनो ये लंबे समय तो बहिवल मोर्चे दे विच सेवावां निभाउंदे सी। असी बहिवल मोर्चे दे विच जिहड़ी अपनी असी वी उत्थे सेवावां करदे हां, असी इन्हां बाबत जिहड़े सीनियर अफसर आ उन्हां दे कोल गल रखी सी कि नौजवानों का जिहड़ा बहिवल मोर्चे नाल संबंध आ लंबी लड़ाई लड़ी है, तो जे असी इन्हां दी पैरवाई नहीं करदे जां असी इन्हां नूं रिलीज़ नहीं करवाउंदे तो इदां लगेगा कि इन्नी वड्डी सेवा करन दा उन्हां नूं जिहड़ा फल आ जेल मिली आ। सो इस करके सीनियर अफसरां ने साडी बेनती नूं मंजूर कीता वा ते इन्हां नौजवानों नूं रिलीव कीता। मेरे ध्यान च नहीं हैगी, ये तो पुलिस दस सकती है, परंतु ये मेरे साढ़े अपने जिहड़े ये दो नौजवान सी ते तीन या चार होर भी हैगे आ, असी उन्हां दी भी बेनती करांगे वी उन्हां नूं भी छड्या जावे। देखो कितें ना कितें जे गल कोई हुंदी आ, जे अग बलदी आ ते धुआं निकलदा आ, ये जिहड़ा नौजवानां दा मैं पहले ही कह चुका हाँ कि किसी जथेबंदी दे नाल होना कोई माड़ी गल नहीं है, परंतु जदों जथेबंदी बंदी दे मुखियां दे एजेंडे तो थिड़क जाती है गल, उदों जिहड़ी थल्ले वाली पब्लिक आ जिहड़े फॉलोअर आ जां जिहड़े नाल चलण वाले आ उन्हां नूं मुसीबतां दा सामना करना पैंदा है। ਜਿਹਨਾਂ ਨੂੰ ਉਧਰ ਥੋੜ੍ਹੀ ਬਹੁਤੀ ਟੱਚ ਦੇ ਵਿੱਚ ਸੀਗੇ ਬੰਦੇ ਜਥੇਬੰਦੀ ਵਾਲੇ ਸੀਗੇ ਅਤੇ ਜਿਵੇਂ ਜਿਵੇਂ ਉਹਨਾਂ ਦਾ ਕਲੀਅਰ ਹੋ ਰਿਹਾ ਉਹਨਾਂ ਨੂੰ ਛੱਡ ਰਹੇ। ਸਵੇਰੇ ਵੀ ਅੱਜ ਇੱਕ ਦੋ ਮੁੰਡਾ ਦੀ ਜਿਹਨਾਂ ਦੀ ਅੱਜ ਤਰੀਕ ਸੀ ਉਹ ਗਏ ਵੇ ਆ, ਅਤੇ ਜਿਹੜੇ ਜਮਾਨਤ ਲਈ ਜਾਂਦੇ ਉਹਨਾਂ ਨੂੰ ਕੱਢੀ ਜਾਂਦੇ ਜਾਂ ਜਿਹੜੇ ਛੱਕੇ ਦਾ ਚੱਕੀ ਸੀ ਉਹਨੂੰ ਛੱਡੀ ਜਾ ਰਹੇ। ਤੁਹਾਨੂੰ ਕਿਸ ਆਧਾਰ 'ਤੇ ਚੱਕਿਆ ਗਿਆ? ਸਾਨੂੰ ਤਾਂ ਅਸੀਂ ਪਹਿਲੇ ਦਿਨ ਤੋਂ ਟੱਚ ਸੀ ਅੰਮ੍ਰਿਤਪਾਲ ਜਦੋਂ ਦੀ ਬਾਈ ਦੀਪ ਸਿੱਧੂ ਨੇ ਜਥੇਬੰਦੀ ਬਣਾਈ ਵੀ ਸੀਗੀ, ਅਤੇ ਉਹ ਸਾਡਾ ਟੱਚ ਟੁੱਟ ਗਿਆ ਸੀਗਾ ਵਹੀਰ ਤੋਂ ਪਹਿਲਾਂ ਕਿਸੇ ਗੱਲ ਕਰਕੇ, ਅਤੇ ਅਜਨਾਲਾ ਕਾਂਡ ਤੋਂ ਮਗਰੋਂ ਵੀ ਲਗਭਗ ਆਪਣੇ ਸਾਰੇ ਪੱਤਰਕਾਰ ਵੀ ਇਹਨੂੰ ਵੀ ਪਤਾ ਤੇ ਉੱਥੇ ਮੋਰਚੇ 'ਚ ਅਸੀਂ ਹੁੰਦੇ ਸੀਗੇ ਵੀ ਸਾਡਾ ਟੱਚ ਟੁੱਟਿਆ ਹੋਇਆ ਸੀ, ਪਰ ਉੱਧਰ ਸਾਡੀ ਆਪਸ 'ਚ ਗੱਲਬਾਤ ਹੁੰਦੀ ਰਹਿੰਦੀ ਸੀ ਕੁਛ ਬੰਦਿਆਂ ਦੇ ਨਾਲ, ਅਤੇ ਕੁਛ ਜਾਂ ਪੋਸਟਾਂ ਪਾਸਟਾਂ ਜਿਹੜੀਆਂ ਵਾਇਰਲ ਕੀਤੀਆਂ ਉਹਦੇ ਆਧਾਰ 'ਤੇ ਚੱਲਿਆ ਸਾਨੂੰ। ਕਿੰਨਾ ਜਾਣੇ ਸੀ ਕੋਲ ਜਿਹੜੀ ਫਰੀਦਕੋਟ? ਸਾਨੂੰ 19 ਤਰੀਕ ਨੂੰ ਲੈ ਕੇ ਆਏ ਸੀਗੇ ਵਾਇਰਲ ਮੋਰਚੇ। ਕਿੰਨੇ ਜਾਣੇ ਸੀ? ਅਸੀਂ ਦੋ ਜਾਣੇ ਸੀਗੇ, ਅਤੇ ਦੋ ਜਾਣੇ ਤੋਂ ਪਹਿਲਾਂ ਸੀ ਮਾਸਟਰ ਹਰਜਿੰਦਰ ਸਿੰਘ ਅਤੇ ਸ਼ਰਮੀ ਸਿੰਘ, ਚਾਰ ਜਾਣੇ ਸੀ। ਅੱਜ ਕਿੰਨੇ ਜਾਣੇ ਹੋ ਗਏ? ਅੱਜ ਦੋ ਜਾਣੇ ਨੂੰ, ਦੋ ਜਾਣੇ ਦੀਆਂ ਗਏ ਵੀ ਜੀ ਉੱਥੇ ਪੀਸੀ 'ਤੇ ਗਏ ਵੀ ਦੋ ਜਾਣੇ। ਕਿੰਨੇ ਬੰਦੇ ਹੋ ਰਹੇ ਹੋ? ਅੰਦਰ ਹੈਗੇ ਜੀ 13-14 ਜਣੇ ਮੰਮੀ ਹੋਏ। ਮੋਗੇ ਨਾਲ ਸੰਬੰਧ ਹੈ ਜੀ। ਕੀ ਕਹਿਣਾ ਕੀ ਚਾਹੋਗੇ ਤੁਸੀਂ ਅੰਮ੍ਰਿਤਪਾਲ ਦਾ ਜੋ ਕਰ ਰਿਹਾ ਸੀਗਾ, ਜੋ ਹੁਣ ਉਹਨੇ ਪੁਲਿਸ ਨੇ ਚੱਕਿਆ, ਕੀ ਕਹਿਣਾ ਚਾਹੋਗੇ ਜੀ? ਸਾਰਾ ਵੀ ਸਹੀ ਸੀ ਜਾਂ ਗਲਤ? ਦੇਖੋ ਜੀ, ਮੈਂ ਸ਼ੋਰਟ ਦੀਆਂ ਗੱਲਾਂ ਆਪਾਂ ਥੋੜ੍ਹੀਆਂ ਕਹਿਣੀਆਂ, ਬਾਹਲਾ ਲੰਮਾ ਚੌੜਾ ਨਹੀਂ ਗਾ ਕੰਮ। ਜਿੰਨਾ ਟਾਈਮ ਜਦੋਂ ਦੀਪ ਨੇ ਜਥੇਬੰਦੀ ਬਣਾਈ ਆ ਸਾਡੇ ਨਾਮ ਦੇ ਉੱਤੇ, ਰਜਿਸਟ੍ਰੇਸ਼ਨ ਕਰਾਂਗਾ ਉਹਨੇ, ਠੀਕ ਹੈ, ਅਸੀਂ ਉਹਦੇ ਨਾਲ ਤੁਰੇ, ਵਧੀਆ ਕੰਮ ਨੂੰ ਅਸੀਂ ਤੁਰੇ ਸੀ। ਅੰਮ੍ਰਿਤਪਾਲ ਨੇ ਵੀ ਲਗਭਗ ਜਿਹੜਾ ਨਸ਼ੇ ਵਾਲਾ ਅਤੇ ਅੰਮ੍ਰਿਤ ਸੰਚਾਰ ਵਾਲਾ ਕੰਮ ਕੀਤਾ, ਉੱਥੋਂ ਤੱਕ ਅਸੀਂ ਉਹਦੇ ਨਾਲ ਸਹਿਮਤ ਸੀਗੇ। ਉਸ ਤੋਂ ਬਾਅਦ ਕੁਛ ਬੰਦੇ ਜਿਹੜੇ ਨਾਲ 5-4 ਤੁਰੇ ਸੀਗੇ, ਉਹਨਾਂ ਬੰਦਿਆਂ ਕਰਕੇ ਅਸੀਂ ਸਾਈਡ 'ਤੇ ਹੋਏ ਸੀਗੇ।
ਤੇ ਨਾਲਾ ਘਟਨਾ ਤੋਂ ਮਗਰੋਂ ਅਸੀਂ ਲਗਭਗ ਬਾਕੀ ਸੀਗੇ, ਸਾਰਿਆਂ ਨੂੰ ਪਤਾ ਚੱਲ ਰਿਹਾ, ਜਥੇਬੰਦੀ ਨੂੰ ਵੀ ਪਤਾ ਵੀ ਅਸੀਂ ਬਾਕੀ ਚੱਲ ਰਹੇ ਸੀ, ਤੇ ਆਮ ਦੂਜੀਆਂ ਏ ਬੀ ਸੀ ਡੀ ਜਿੰਨੀਆਂ ਜਥੇਬੰਦੀਆਂ ਉਹਨਾਂ ਨੂੰ ਵੀ ਪਤਾ ਸੀ ਵੀ ਅਸੀਂ ਬਾਕੀ ਚੱਲ ਰਹੇ ਸੀਗੇ ਆਪਸ ਦੇ ਵਿੱਚ। ਇਹਨਾਂ ਵਾਲਾ ਕਾਂਡ ਨੂੰ ਆਪਾਂ ਗਲਤ ਹੀ ਕਹਿ ਸਕਦੇ ਹਾਂ ਜੀ, ਲਗਭਗ ਸਾਡੀ ਜਥੇਬੰਦੀ ਆਪਦੀ ਨਹੀਂ ਇੱਕ ਤੱਕ ਸਹਿਮਤ ਸੀਗੀ, ਠੀਕ ਹੈ ਜੀ। ਬਾਈ ਨੂੰ ਵੀ ਕਿਤੇ ਨਾ ਕਿਤੇ ਸੀਗਾ, ਮਹਿਸੂਸ ਹੋਇਆ ਸੀ ਅੰਮ੍ਰਿਤਪਾਲ ਨੂੰ ਵੀ ਉਹ ਜਿਹੜਾ ਕੁਛ ਹੋਇਆ ਵੀ ਬਹੁਤਾ ਸਹੀ ਨਹੀਂ ਹੋਇਆ। ਨਹੀਂ ਦੇਖੋ ਜੀ, ਜਿਹੜਾ ਸਹੀ ਗਲਤ ਦਾ ਫੈਸਲਾ ਉਹ ਤਾਂ ਅਦਾਲਤ ਨੇ ਕਰਨਾ ਵਾ, ਪਰ ਜਿਹੜੇ ਭੱਜੇ ਫਿਰਦੇ ਆ ਬੰਦੇ ਜਦੋਂ ਆਪਾਂ ਤੁਰੇ ਸੀਗੇ, ਅਤੇ ਫਿਰ ਆਪਣਾ ਖੜ੍ਹਨ ਦਾ ਹੱਕ ਬਣਦਾ ਵੀ ਆਪਦੇ ਜਿਹੜੇ ਬੰਦੇ ਹੈਗੇ ਆ ਕਿਸੇ ਬੰਦੇ ਦੇ ਥਰੂ ਅਰੈਸਟ ਹੋਵੋ ਜਾਂ ਆਪਦਾ ਦੂਜਾ ਕੋਈ ਜਿਵੇਂ ਜਿਹੜੇ ਵੀ ਤਰੀਕੇ ਨਾਲ ਬੰਦਾ ਪੇਸ਼ ਹੋ ਸਕਦਾ ਪੇਸ਼ ਹੋਵੋ, ਮਗਰਾਂ ਦੀ ਕਾਹਤੋਂ ਘੁੱਟ ਪਵਾਈ ਜਾਂਦੇ ਹਾਂ। ਜਦੋਂ ਆਪਾਂ ਗੱਲ ਹੀ ਕਰ ਲਈ ਸੀਗੀ ਵੀ ਹਾਂ ਅਸੀਂ ਖੜਾਂਗੇ ਤੇੜਾਂਗੇ, ਅਤੇ ਫਿਰ ਉਹ ਕਿਸੇ ਨੂੰ ਮੈਸੇਜ ਕਾਲ ਮਾਰ ਦਿੰਦਾ, ਕੋਈ ਕਿਸੇ ਨੂੰ ਫੋਨ ਲਾਈ ਜਾਂਦਾ, ਉਹ ਦੂਜਿਆਂ ਦੀਆਂ ਢੂਹੀਆਂ ਕਟਾਈ ਜਾਂਦੇ। ਮੇਰੇ ਹਿਸਾਬ ਨਾਲ ਉਹਦਾ ਕੋਈ ਫਾਇਦਾ ਨਹੀਂਗਾ, ਆਪਦੇ ਆਪ ਨੂੰ ਇੱਥੇ ਕਰੋ, ਪੁਲਿਸ ਆਪ ਦੀ ਕਾਰਵਾਈ ਕਰੂਗੀ, ਅਦਾਲਤਾਂ ਦਾ ਜਿਹੜਾ ਕੋਈ ਕਰਨਾ ਕਰਾਉਣਾ ਉਹ ਕਰੇ। ਅਤੇ ਗੱਲ ਨਹੀਂ ਪਈ, ਇੱਕ ਵਾਰ ਤੁਹਾਨੂੰ ਬੇਨਤੀ ਕਰ ਦੇਵਾਂ ਕਿ ਅਗਰ ਤੁਸੀਂ ਸਾਡੇ ਚੈਨਲ 'ਤੇ ਅੱਜ ਨਵੇਂ ਹੋ ਅਤੇ ਹਾਲੇ ਤੱਕ ਸਾਡਾ ਚੈਨਲ ਫੋਲੋ ਨਹੀਂ ਕੀਤਾ ਤਾਂ ਕਿਰਪਾ ਕਰਕੇ ਇਸ ਨੂੰ ਫੋਲੋ ਕਰ ਲਓ, ਤਾਂ ਕਿ ਜਦੋਂ ਵੀ ਅਸੀਂ ਕੋਈ ਵੀਡੀਓ ਪਾਈਏ ਤਾਂ ਤੁਹਾਨੂੰ ਉਸਦਾ ਪਤਾ ਲੱਗ ਸਕੇ। ਸਾਡੀਆਂ ਖਬਰਾਂ, ਸਾਡਾ ਤਰੱਦਦ, ਸਾਡੀਆਂ ਕੋਸ਼ਿਸ਼ਾਂ ਅਗਰ ਤੁਹਾਨੂੰ ਠੀਕ ਲੱਗਦੀਆਂ ਤਾਂ ਇਹਨਾਂ ਨੂੰ ਆਪਣੇ ਦੋਸਤਾਂ ਦੇ ਨਾਲ, ਬਾਕੀ ਗਰੁੱਪਾਂ ਦੇ ਵਿੱਚ ਸ਼ੇਅਰ ਜ਼ਰੂਰ ਕਰੋ।